ਪੰਜਾਬ 'ਚ ਪਹਿਲੀ ਵਾਰ ਪਾਵਰਕੌਮ ਨੂੰ ਬਾਹਰਲੇ ਸਰੋਤਾਂ ਤੋਂ ਦਿਨ ਵਿੱਚ ਬਿਜਲੀ ਸਸਤੀ ਤੇ ਰਾਤ ਨੂੰ ਮਹਿੰਗੀ ਮਿਲ ਰਹੀ ਹੈ। ਇਸ ਬਾਰੇ ਪਾਵਰਕੌਮ ਦੇ CMD ਬਲਦੇਵ ਸਿੰਘ ਸਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਜਾਣੂ ਕਰਵਾਇਆ। ਦਰਅਸਲ ਮੁੱਖ ਮੰਤਰੀ ਸੂਬੇ ਦੇ ਵਿੱਚ ਬਿਜਲੀ ਦੀ ਮੰਗ ਦੇ ਵੱਧਦੇ ਰਿਕਾਰਡ ਨੂੰ ਦੇਖਦਿਆਂ ਹੋਇਆਂ ਇਸ ਦੇ ਅਧਿਕਾਰੀਆਂ ਨਾਲ ਚਰਚਾ ਕਰਨ ਪੁੱਜੇ ਸਨ। ਬੈਠਕ ਦੇ ਵਿੱਚ ਮੌਜੂਦ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ 32 ਸਾਲਾਂ ਤੋਂ ਉਹ ਪੰਜਾਬ ਦੇ ਵਿੱਚ ਪਾਵਰਕੌਮ ਡਿਪਾਰਟਮੈਂਟ 'ਚ ਨੌਕਰੀ ਕਰ ਰਹੇ ਨੇ ਤੇ ਹਰ ਸਾਲ ਪਾਵਰਕੌਮ ਇਹ ਕਹਿੰਦਾ ਕਿ ਰਾਤ ਨੂੰ ਬਿਜਲੀ ਲੈਣ ਤੇ ਛੋਟ ਦਿੱਤੀ ਜਾਵੇਗੀ ਤੇ ਦਿਨ ਵਿੱਚ ਬਿਜਲੀ ਮਹਿੰਗੀ ਮਿਲੇਗੀ। ਪਰ ਹੁਣ ਹਾਲਾਤ ਬਦਲ ਗਏ ਨੇ। ਆਮ ਤੌਰ ਤੇ ਰਾਤ ਨੂੰ ਬਿਜਲੀ ਜ਼ਿਆਦਾ ਹੋਣ ਦੇ ਨਾਲ ਪਾਵਰਕੌਮ ਰਾਤ ਨੂੰ ਬਿਜਲੀ ਦੇ ਦਰਾਂ ਸਸਤੀਆਂ ਕਰਦਾ ਸੀ, ਪਰ ਹੁਣ ਇਸ ਵਾਰ ਉਲਟ ਹੋ ਚੁੱਕਿਆ। ਦਿਨ ਵਿੱਚ ਬਿਜਲੀ ਸਸਤੀ ਮਿਲ ਰਹੀ ਹੈ, ਜਿਸ ਦਾ ਕਾਰਨ ਇਹ ਵੀ ਹੈ ਕਿ ਕਿਸਾਨਾਂ ਨੂੰ ਵੀ ਦਿਨ ਵਿੱਚ ਬਿਜਲੀ ਦਿੱਤੀ ਜਾ ਰਹੀ ਹੈ। ਦਿਨ ਦੇ ਵਿੱਚ ਬਿਜਲੀ ਸਸਤੀ ਹੋਣ ਦਾ ਇੱਕ ਕਾਰਨ ਸੋਲਰ ਪਲਾਂਟ ਵੀ ਮੰਨਿਆ ਜਾ ਰਿਹਾ, ਕਿਉਂਕਿ ਰਾਤ ਨੂੰ ਸੋਲਰ ਪਲਾਂਟਾਂ ਤੋਂ ਬਿਜਲੀ ਮੁਹੱਈ ਨਹੀਂ ਹੁੰਦੀ, ਇਸ ਦੇ ਲਈ ਹੋਰ ਸਰੋਤਾਂ ਤੋਂ ਆਉਣ ਵਾਲੀ ਬਿਜਲੀ ਮਹਿੰਗੀ ਹੋ ਜਾਂਦੀ ਹੈ। ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਹੋਰ ਸੂਬਿਆਂ ਦੇ ਵਿੱਚ ਵੀ ਸੂਰਜੀ ਊਰਜਾ ਦੇ ਵੱਡੇ ਪਲਾਂਟ ਲਗਾਏ ਗਏ ਹਨ ਤੇ ਜਿੱਥੇ ਭਾਰੀ ਦਿਨ ਗਰਮੀ ਦੇ ਕਾਰਨ ਚੰਗੀ ਬਿਜਲੀ ਪੈਦਾ ਹੋ ਰਹੀ ਹੈ। ਇਸੇ ਦੇ ਚੱਲਦਿਆਂ ਦਿਨ ਵਿੱਚ ਬਿਜਲੀ ਸਸਤੀ ਤੇ ਰਾਤ ਨੂੰ ਮਹਿੰਗੀ ਮਿਲ ਰਹੀ ਹੈ। ਪੰਜਾਬ 'ਚ ਪਹਿਲੀ ਵਾਰ ਪਾਵਰਕੌਮ ਨੂੰ ਬਾਹਰਲੇ ਸਰੋਤਾਂ ਤੋਂ ਦਿਨ ਵਿੱਚ ਬਿਜਲੀ ਸਸਤੀ ਤੇ ਰਾਤ ਨੂੰ ਮਹਿੰਗੀ ਮਿਲ ਰਹੀ ਹੈ। ਇਸ ਬਾਰੇ ਪਾਵਰਕੌਮ ਦੇ CMD ਬਲਦੇਵ ਸਿੰਘ ਸਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਜਾਣੂ ਕਰਵਾਇਆ। ਦਰਅਸਲ ਮੁੱਖ ਮੰਤਰੀ ਸੂਬੇ ਦੇ ਵਿੱਚ ਬਿਜਲੀ ਦੀ ਮੰਗ ਦੇ ਵੱਧਦੇ ਰਿਕਾਰਡ ਨੂੰ ਦੇਖਦਿਆਂ ਹੋਇਆਂ ਇਸ ਦੇ ਅਧਿਕਾਰੀਆਂ ਨਾਲ ਚਰਚਾ ਕਰਨ ਪੁੱਜੇ ਸਨ। ਬੈਠਕ ਦੇ ਵਿੱਚ ਮੌਜੂਦ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ 32 ਸਾਲਾਂ ਤੋਂ ਉਹ ਪੰਜਾਬ ਦੇ ਵਿੱਚ ਪਾਵਰਕੌਮ ਡਿਪਾਰਟਮੈਂਟ 'ਚ ਨੌਕਰੀ ਕਰ ਰਹੇ ਨੇ ਤੇ ਹਰ ਸਾਲ ਪਾਵਰਕੌਮ ਇਹ ਕਹਿੰਦਾ ਕਿ ਰਾਤ ਨੂੰ ਬਿਜਲੀ ਲੈਣ ਤੇ ਛੋਟ ਦਿੱਤੀ ਜਾਵੇਗੀ ਤੇ ਦਿਨ ਵਿੱਚ ਬਿਜਲੀ ਮਹਿੰਗੀ ਮਿਲੇਗੀ। ਪਰ ਹੁਣ ਹਾਲਾਤ ਬਦਲ ਗਏ ਨੇ। ਆਮ ਤੌਰ ਤੇ ਰਾਤ ਨੂੰ ਬਿਜਲੀ ਜ਼ਿਆਦਾ ਹੋਣ ਦੇ ਨਾਲ ਪਾਵਰਕੌਮ ਰਾਤ ਨੂੰ ਬਿਜਲੀ ਦੇ ਦਰਾਂ ਸਸਤੀਆਂ ਕਰਦਾ ਸੀ, ਪਰ ਹੁਣ ਇਸ ਵਾਰ ਉਲਟ ਹੋ ਚੁੱਕਿਆ। ਦਿਨ ਵਿੱਚ ਬਿਜਲੀ ਸਸਤੀ ਮਿਲ ਰਹੀ ਹੈ, ਜਿਸ ਦਾ ਕਾਰਨ ਇਹ ਵੀ ਹੈ ਕਿ ਕਿਸਾਨਾਂ ਨੂੰ ਵੀ ਦਿਨ ਵਿੱਚ ਬਿਜਲੀ ਦਿੱਤੀ ਜਾ ਰਹੀ ਹੈ। ਦਿਨ ਦੇ ਵਿੱਚ ਬਿਜਲੀ ਸਸਤੀ ਹੋਣ ਦਾ ਇੱਕ ਕਾਰਨ ਸੋਲਰ ਪਲਾਂਟ ਵੀ ਮੰਨਿਆ ਜਾ ਰਿਹਾ, ਕਿਉਂਕਿ ਰਾਤ ਨੂੰ ਸੋਲਰ ਪਲਾਂਟਾਂ ਤੋਂ ਬਿਜਲੀ ਮੁਹੱਈਆ ਨਹੀਂ ਹੁੰਦੀ, ਇਸ ਦੇ ਲਈ ਹੋਰ ਸਰੋਤਾਂ ਤੋਂ ਆਉਣ ਵਾਲੀ ਬਿਜਲੀ ਮਹਿੰਗੀ ਹੋ ਜਾਂਦੀ ਹੈ। ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਹੋਰ ਸੂਬਿਆਂ ਦੇ ਵਿੱਚ ਵੀ ਸੂਰਜੀ ਊਰਜਾ ਦੇ ਵੱਡੇ ਪਲਾਂਟ ਲਗਾਏ ਗਏ ਹਨ ਤੇ ਜਿੱਥੇ ਭਾਰੀ ਦਿਨ ਗਰਮੀ ਦੇ ਕਾਰਨ ਚੰਗੀ ਬਿਜਲੀ ਪੈਦਾ ਹੋ ਰਹੀ ਹੈ। ਇਸੇ ਦੇ ਚੱਲਦਿਆਂ ਦਿਨ ਵਿੱਚ ਬਿਜਲੀ ਸਸਤੀ ਤੇ ਰਾਤ ਨੂੰ ਮਹਿੰਗੀ ਮਿਲ ਰਹੀ ਹੈ। ਪੰਜਾਬ 'ਚ ਪਹਿਲੀ ਵਾਰ ਪਾਵਰਕੌਮ ਨੂੰ ਬਾਹਰਲੇ ਸਰੋਤਾਂ ਤੋਂ ਦਿਨ ਵਿੱਚ ਬਿਜਲੀ ਸਸਤੀ ਤੇ ਰਾਤ ਨੂੰ ਮਹਿੰਗੀ ਮਿਲ ਰਹੀ ਹੈ। ਇਸ ਬਾਰੇ ਪਾਵਰਕੌਮ ਦੇ CMD ਬਲਦੇਵ ਸਿੰਘ ਸਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਜਾਣੂ ਕਰਵਾਇਆ। ਦਰਅਸਲ ਮੁੱਖ ਮੰਤਰੀ ਸੂਬੇ ਦੇ ਵਿੱਚ ਬਿਜਲੀ ਦੀ ਮੰਗ ਦੇ ਵੱਧਦੇ ਰਿਕਾਰਡ ਨੂੰ ਦੇਖਦਿਆਂ ਹੋਇਆਂ ਇਸ ਦੇ ਅਧਿਕਾਰੀਆਂ ਨਾਲ ਚਰਚਾ ਕਰਨ ਪੁੱਜੇ ਸਨ। ਬੈਠਕ ਦੇ ਵਿੱਚ ਮੌਜੂਦ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ 32 ਸਾਲਾਂ ਤੋਂ ਉਹ ਪੰਜਾਬ ਦੇ ਵਿੱਚ ਪਾਵਰਕੌਮ ਡਿਪਾਰਟਮੈਂਟ 'ਚ ਨੌਕਰੀ ਕਰ ਰਹੇ ਨੇ ਤੇ ਹਰ ਸਾਲ ਪਾਵਰਕੌਮ ਇਹ ਕਹਿੰਦਾ ਕਿ ਰਾਤ ਨੂੰ ਬਿਜਲੀ ਲੈਣ ਤੇ ਛੋਟ ਦਿੱਤੀ ਜਾਵੇਗੀ ਤੇ ਦਿਨ ਵਿੱਚ ਬਿਜਲੀ ਮਹਿੰਗੀ ਮਿਲੇਗੀ। ਪਰ ਹੁਣ ਹਾਲਾਤ ਬਦਲ ਗਏ ਨੇ। ਆਮ ਤੌਰ ਤੇ ਰਾਤ ਨੂੰ ਬਿਜਲੀ ਜ਼ਿਆਦਾ ਹੋਣ ਦੇ ਨਾਲ ਪਾਵਰਕੌਮ ਰਾਤ ਨੂੰ ਬਿਜਲੀ ਦੇ ਦਰਾਂ ਸਸਤੀਆਂ ਕਰਦਾ ਸੀ, ਪਰ ਹੁਣ ਇਸ ਵਾਰ ਉਲਟ ਹੋ ਚੁੱਕਿਆ। ਦਿਨ ਵਿੱਚ ਬਿਜਲੀ ਸਸਤੀ ਮਿਲ ਰਹੀ ਹੈ, ਜਿਸ ਦਾ ਕਾਰਨ ਇਹ ਵੀ ਹੈ ਕਿ ਕਿਸਾਨਾਂ ਨੂੰ ਵੀ ਦਿਨ ਵਿੱਚ ਬਿਜਲੀ ਦਿੱਤੀ ਜਾ ਰਹੀ ਹੈ। ਦਿਨ ਦੇ ਵਿੱਚ ਬਿਜਲੀ ਸਸਤੀ ਹੋਣ ਦਾ ਇੱਕ ਕਾਰਨ ਸੋਲਰ ਪਲਾਂਟ ਵੀ ਮੰਨਿਆ ਜਾ ਰਿਹਾ, ਕਿਉਂਕਿ ਰਾਤ ਨੂੰ ਸੋਲਰ ਪਲਾਂਟਾਂ ਤੋਂ ਬਿਜਲੀ ਮੁਹੱਈਆ ਨਹੀਂ ਹੁੰਦੀ, ਇਸ ਦੇ ਲਈ ਹੋਰ ਸਰੋਤਾਂ ਤੋਂ ਆਉਣ ਵਾਲੀ ਬਿਜਲੀ ਮਹਿੰਗੀ ਹੋ ਜਾਂਦੀ ਹੈ। ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਹੋਰ ਸੂਬਿਆਂ ਦੇ ਵਿੱਚ ਵੀ ਸੂਰਜੀ ਊਰਜਾ ਦੇ ਵੱਡੇ ਪਲਾਂਟ ਲਗਾਏ ਗਏ ਹਨ ਤੇ ਜਿੱਥੇ ਭਾਰੀ ਦਿਨ ਗਰਮੀ ਦੇ ਕਾਰਨ ਚੰਗੀ ਬਿਜਲੀ ਪੈਦਾ ਹੋ ਰਹੀ ਹੈ। ਇਸੇ ਦੇ ਚੱਲਦਿਆਂ ਦਿਨ ਵਿੱਚ ਬਿਜਲੀ ਸਸਤੀ ਤੇ ਰਾਤ ਨੂੰ ਮਹਿੰਗੀ ਮਿਲ ਰਹੀ ਹੈ।